और यार मेरा ਜਿਹੜਾ CE ਆ ਉਹਨੇ ਆਣਾ ਇੱਥੇ ਉਸੇ ਘੰਟੇ ਤੱਕ ਫਟਾਫਟ ਤਿਆਰ ਹੋ ਕੇ ਆਪਣਾ ਸਮਾਨ ਚੱਕ ਕੇ ਚਲੀਏ। The year 2023 marked their first time in US history. Nothing more than $200 have ever been struck with an innovative three-course groove finish. कोई परवाह नहीं, जाके मैं करा ब्रेकफास्ट। और जी TE ਦਾ ਫੋਨ ਆ ਗਿਆ ਤੇ ਉਹ ਆ ਗਿਆ ਥੱਲੇ। TE ਦਾ ਮਤਲਬ ਟ੍ਰੇਨਿੰਗ ਇੰਜੀਨੀਅਰ। ਕੈਮਰਾ ਗੰਦਾ, ਕੈਮਰਾ ਸਾਫ ਕਰ ਓਕੇ। ਉਹ ਆ ਗਿਆ ਥੱਲੇ ਤੇ ਆ ਹੀ ਖੜਾ ਆ ਰਿਹਾ TE ਮੇਰਾ ਤੇ ਮਾਰਨਿੰਗ। All right. जी और ये अपनी गड्डी ਚੱਕਦੇ ਜਾ ਕੇ ਆਪਾਂ ਟਰਾਲਾ ਤਾਂ ਯਾਰਡ ਤੋਂ ਤੇ ਹੁਣ ਹੈਗੇ ਯਾਰਡ ਤੇ। ਚਲਿਏ ਟਰਾਲੇ ਤੇ ਟਰੱਕ 'ਚ ਸਮਾਨ ਰੱਖਣਾ। अपना ट्राला इंटरनेशनल आया ट्राला ते इस वेले रुके हैं इंडियन एप्लिस ते किसी रेस्ट स्टॉप ते मीह पई जांदा। मेरी इत्थे जैकेट ते दिखना यस मीह पैन दिया ते वो जाके जरा मेरी वारी हुण चलाउण दी। अगे तक तो मेरा ट्रेनर ही चलाउंदा सीगा ते हुण चलिए जाके चुकिए ट्राला मतलब करिए ड्राइविंग। चलो हाँ जी पहला दिन ट्रेनिंग का अपनी का ऑन द रोड ते आया जी ट्राला अपना इंटरनेशनल बिल्कुल कह लो कि साल के पुराना ही आ। मैं एज ए ट्रेनिंग इत्थे आया देखने कुछ इदा दा सारे सोच वगैरह जी इंटरनेशनल ते फ्रेट लाइनर मोस्टली जिन्ने भी व्लॉग आप देखे मोस्टली सारे होंगे जां तां पीटरबिल्ट जां फ्रेट लाइनर ते ये हैगा आ इंटरनेशनल है ते इहदे सोच वगैरह सारे इदां दे ते हाँ मैं हुण जाके ते परौठे परूठे जी लैके आया। ओके आ इत्थे हुण आ हैगा मेरा बैड इत्थे पाउणी आपां स्लीप ते आ हैगा बंक बैड ਜਿਹੜਾ ਜਿੱਥੇ ਮੈਂ ਪੈਣਾ ਅੱਜ ਤੇ ਆ ਮੇਰੇ ਟ੍ਰੇਨਰ ਦਾ ਇੱਧਰ ਉਹਦਾ ਸਮਾਨ ਸਮੂਨ ਜਿਹਾ ਆ ਮੈਨੂੰ ਕਹਿੰਦਾ ਇੱਚ ਤੂੰ ਆਪਣਾ ਸਮਾਨ ਰੱਖ ਲਈ ਇੱਕ। ਮੈਂ ਕਿਹਾ ਓਕੇ ਤੇ ਹੋਰ ਬਾਕੀ ਆ ਇੱਕ ਮਾਈਕ੍ਰੋਵੇਵ ਆ ਮਾਈਕ੍ਰੋਵੇਵ ਦੈਨ ਫਿਰ ਆ ਫ੍ਰਿਜ ਆ ਫ੍ਰਿਜ
ਅੱਡੇ ਤਾਂ ਉਹਦਾ ਹੀ ਸਮਾਨ ਸਮੂਨ ਆ। ਮੈਂ ਬਿਰਿਆਨੀ ਲਿਆਂਦੀ ਆ, ਬਿਰਿਆਨੀ ਮੈਂ ਰੱਖਦਾ ਇਹ 'ਚ। ਤੇ ਇੱਧਰ ਆ ਸਾਰੇ ਸੁੱਚ ਜੇ ਆ ਆਈ ਥਿੰਕ ਲਾਈਟ ਆ ਜਿਹੜੀ ਬੁੱਕ ਲਾਈਟ ਕਹਿੰਦੇ ਹੁੰਦੇ ਜਿਹਨੂੰ, ਉਹ ਆ। ਦੈਨ ਫਿਰ ਆ ਉਹਨੇ ਮੈਨੂੰ ਚਾਰਜਿੰਗ ਕੋਡ ਦਿੱਤੀ ਇੱਕ, ਨਿੱਘਾ ਜਿਹਾ ਪੱਖਾ ਆਪਣੇ ਤੇ ਯਾ ਹੁਣ ਮੈਂ ਚਾਦਰ ਵਿਛਾਉਣੀ ਆ। ਚਾਦਰ ਚੂਦਰ ਜੀ ਟ੍ਰੇਨਰ ਮੇਰਾ ਹੀ ਲੈ ਕੇ ਆਇਆ। ਆਹ ਚਾਦਰ ਆ ਕੰਬਲ ਆ ਤੇ ਆ ਮੇਰੇ ਝੋਲੇ। ਤੇ ਹੁਣ ਮੈਂ ਜਰਾ ਵਿਛਾਵਾਂ ਚਾਦਰ ਇਹਦੇ ਤੇ। ਲਓ ਜੀ ਚਾਦਰ ਵਿਛਾਤੀ, ਰੱਖੀ ਆਪਣੇ ਝੋਲੇ ਉੱਤੇ। ਇਹ ਹਫਤਾ ਇੱਕ ਹੁਣ ਮੈਂ ਇਹਦੇ 'ਚ ਹੀ ਆ। ਹਲੇ ਟਾਈਮ ਤਾਂ ਹਲੇ ਵੈਸੇ ਕੁਝ ਵੀ ਨਹੀਂ ਹੋਇਆ। 7 ਵਜੇ ਟ੍ਰੇਨਰ ਬੜਾ ਕਹਿੰਦਾ ਸੋ ਜੀ, ਤੇ ਉਹ ਇਸ ਵੇਲੇ ਗਿਆ ਥੋੜੀ ਗਰੋਸਰੀ ਜੀ ਲੈਣ। ਕਹਿੰਦਾ 7 ਵਜੇ ਸੋ ਜੀ। 4 ਵਜੇ ਤੜਕੇ ਕਹਿੰਦਾ ਚੱਲਾਂਗੇ ਲੋਡ ਲੈ ਕੇ, ਕਿਉਂਕਿ ਜਿੱਥੇ ਡਿਲੀਵਰੀ ਕਰਨੀ ਉਹ 12 ਵਜੇ ਤੱਕ ਹੀ ਡਿਲੀਵਰੀ ਲੈਂਦੇ ਆ। 12 ਵਜੇ ਤੋਂ ਬਾਅਦ ਡਿਲੀਵਰੀ ਲੈਣੀ ਬੰਦ ਕਰ ਦਿੰਦੇ ਆ। 4 ਘੰਟੇ ਦੀ ਡਰਾਈਵ ਹੋ ਰਿਹਾ। ਉਹ ਤੋਂ ਬਾਅਦ ਫਿਰ ਮੈਂ ਵੀ ਸ਼ਾਇਦ ਵਾਪਸੀ ਆ। ਵਾਪਸ ਮੈਂ ਫਿਰ ਇੰਡੀਆਨਾ ਆਉਣਾ ਆ। ਇੱਥੋਂ ਮੈਨੂੰ ਫਲਾਈਟ ਦੀ ਟਿਕਟ ਬੁੱਕ ਕਰਕੇ ਦੇਣਗੇ। ਫਿਰ ਮੈਂ ਉੱਥੋਂ ਮੈਂ ਜਾਊਂਗਾ ਫਿਰ ਨਿਊ ਜਰਸੀ ਘਰੇ। ਹਫਤੇ ਦੇ ਵਿੱਚ ਇਨਫੋਰਮੇਸ਼ਨ ਸਾਰੀ ਆ ਜਾਂਦੀ ਹੈ ਵੀ ਕਿੱਦਾਂ, ਤੇ ਬਾਕੀ ਦੇਖੋ ਕੀ ਬਣਦਾ। ਜੋ ਵੀ ਹੋਊਗਾ ਅਪਡੇਟ ਆਪਾਂ ਦੇ ਦਾਂਗੇ। ਤੇ ਆਹ ਵੀਡੀਓ ਇੱਥੇ ਕਰਦੇ ਆ ਐਂਡ। ਹੁਣ ਮੈਂ ਜਾ ਕੇ ਸੋਵਾਂ। ਪਰੌਠੇ ਮੈਂ ਹੁਣੀ ਛਕ ਲਏ ਆ, ਤੇ ਇੱਕ ਹੋਰ ਬਚਿਆ ਤੇ ਬਿਰਿਆਨੀ ਬਚੀ ਆ। ਉਹ ਜੇ ਰਾਤ ਨੂੰ ਭੁੱਖ ਲੱਗੀ ਫੇਰ ਖਾਊਂਗਾ, ਨਹੀਂ ਤੇ ਫੇਰ ਕੱਲ੍ਹ ਨੂੰ। ਸੋ ਥੈਂਕ ਯੂ ਫॉर ਵਾचिंग। ਜਿਹਨਾਂ ਨੇ ਸਾਰੀ ਵੀਡੀਓ ਹੁਣ ਤੱਕ ਦੇਖੀ ਆ, ਇੱਕ ਐਸੇ ਹਲਦੀ ਤੋਂ ਬਾਏ।